हेलो फ्रेंड्स, वेलकम बैक टू माय चैनल। होप तुसी सारे जने ठीक होवोंगे। तो अज की इस वीडियो दे विच मैं एक टॉपिक लेके आई हाँ, जिस तरह कि तुहानू टाइटल तो पता लग गया होना है, अज की जिहड़ी वीडियो हैगी आ कोई भी मेकअप ट्यूटोरियल नहीं हैगा, ये वाली वीडियो हैगी आ फेस शेविंग दे बारे विच। सब तो पहला तो मैं अपनी हिस्ट्री दसदी हाँ कि जिहड़ा मेरा फेस हैगा आ बिल्कुल क्लीन हैगा, मेरे फेस के उत्ते कोई भी ज़्यादा एक्सट्रा ग्रोथ नहीं हैगी। तो मैं कभी भी कोई भी ना अपने फेस के उत्ते कभी कोई वैक्स की आ, ना कभी कोई शेव की आ, नथिंग। मैं सिर्फ थ्रैडिंग करती हाँ, अपने आईब्रो करती हाँ, तो कुछ टाइम पहला तक अपने अपर लिप्स करते थे, बट 4 साल हो गए थे कि मैं लेजर ट्रीटमेंट ले सी, मेरी अपर लिप्स की प्रॉब्लम बिल्कुल ठीक हो गई सी। उस तो बाद मेरे अपर लिप्स बिल्कुल क्लीन से, तो मैं सिर्फ अपनी थ्रैडिंग करवाती सी, आईब्रो करवाती सी, नथिंग एल्स। बट हुण इदा होया कि मेरी इस प्रैगनेंसी के नाल मेरे हारमोनस चेंज होने नाल मेरी जिहड़ी अपर लिप्स ते रीग्रोथ हो गई सी, ते ओ भी अजे ओके सी, स्टिल ठीक सी, बट नाल नाल जिहड़ी चिन दे थले वाला आ वाला पार्ट हुंदा इत्थे बहुत ज़्यादा ग्रोथ हो गई सी। ते मैं लास्ट टाइम एक बारी मैं वैक्स करवाई क्योंकि मैनू बहुत ज़्यादा बुरे लग रहे सीगे, ते मैं वैक्स भी करवा ली आ। तो बट जी शेव हैगी मैं कभी नहीं अपना फेस शेव नहीं किया है, सो ये वाली जी वीडियो हैगी रिलेटिड आ। मैं काफ़ी वीडियो देखिया सी यूट्यूब के उत्ते, ईवन ब्राउन ब्यूटी सिमोर जिन्होंने मैं फॉलो करती हाँ, उन्होंने भी अपना फेस शेव करने की वीडियो बनाई सी प्रीवियसली, तो वह वाली जी मैं वीडियो सी वह भी मैं काफ़ी अच्छी लगी। उस तो बाद मैं होर रिसर्च की, होर कई वीडियो देखिया, तो मैं सोचा कि चलो ट्राई करके देखते हैं कि किदा लगता है फेस शेव करना चाहिए या नहीं चाहिए। तो मैं काफ़ी रिसर्च करने तो बाद मैं लगा कि ओके सारे कर रहे हैं, तो इट्स ओके मैं भी ट्राई करती हूँ ना, इस करके रात मैं अपना फेस शेव किया, क्योंकि ये वाली जी वीडियो मैं फिल्म कर रही हूँ ये फेस शेविंग तो बाद दी आ। तो सब तो पहला मैं तुम्हें कहती हूँ कि तुम वो वाला क्लिप देख आओ, तो बाकी असी गल बाद करते हैं। मेरा जिहड़ा फेस हैगा बिल्कुल क्लीन है, मैं हुणे हुणे वॉश किया है, सो इहदे उत्ते कुछ भी नहीं लगा है। जिस तरह कि तुहानू मेरे इंप्रैशन तो पता लग रहा है कि मैं नर्वस भी हैगी हाँ, एक्साइटिड भी हैगी एट द सेम टाइम। तो जिहड़ियां मैं अज रेजर यूज़ करन लगी हाँ, फस्ट टाइम जो मैं अपना फेस शेव करन लई जिहड़ी रेजर आ यूज़ करन लगी हाँ, ये मैं अमेजोन तो बाय कीतियां आ। तो ये जिहड़ा पैकेज सीगा इहदे विच 30 रेजर सीगियां, तो इहदा जिहड़ा लिंक हैगा मैं डिस्क्रिप्शन बॉक्स दे विच छड्ड दूंगी, इनकेस तुसीं बाय करनी चाहो जां इहदे बारे इनफॉर्मेशन लैनी चाहो। सो मैं एक रेजर लैके इहदे नाल मैं अपना जिहड़ा फेस हैगा इहनू आ शेव करूँगी। तो जिस तरह कि मैं दस्या कि मैं अपना फेस ऑलरेडी वॉश कर चुकी हाँ, सो मेरे फेस के उत्ते कुछ भी नहीं लगा है। तो मैं एक ऑयल यूज़ करूँगी जो है जॉनसन बेबी ऑयल, तुसी कोई भी ऑयल या कोई भी क्रीम यूज़ कर सकते हैं, तो क्योंकि थोड़े फेस के उत्ते कुछ लगा होना चाहिए है शेव करन तो पहला। सो मैं जिहड़ा हैगा जॉनसन बेबी ऑयल हैगा अपने फेस के उत्ते अप्लाई करूँगी, तो अपने नैक के उत्ते भी जिहड़े जिहड़े एरिए दे उत्ते मैं शेव करनी हैगी आ। तो हुण मैं इस साइड तो स्टार्ट करन लगी हाँ, तो जिहड़े थोड़े जे मेरे एक्सट्रा हेयर से जिहड़ा मैं नैचुरल दिखाउणा चाहुंदी हाँ उन्होंने नहीं करना चाहुंदी सी, उन्होंने मैं पिछे करके तो उपरों लैके थले जाते हुए इन्हों रिमूव करती पई हाँ, हेयरस नूं शेव करदी हाँ एक्चुअली अपना फेस। मैं जिहड़ा ये वाला स्टैप हैगा आ बहुत हौली हौली कर रही हूँ, क्योंकि एक तो मैं फर्स्ट टाइम करती पई हाँ इस करके भी, तो दूसरा मैं नहीं चाहती हैगी कि मेरी स्किन के उत्ते कोई भी कट लगे, तो इस करके मैं बहुत ज़्यादा मतलब कि हौली हौली कर रही हूँ। सो जे तुसी भी ये वीडियो तो बाद जां कोई होर वीडियो देखने तो बाद तुसी सब तो फर्स्ट टाइम वास्ते शेव करनी ट्राई करो, तो तुसी भी प्लीज़ अपना ख्याल रखियो क्योंकि कट लग सकता। ईवन मेरे हसबेंड ने मैनू कहा कि तू अपना जिहड़ा फेस हैगा करन तां लगी हाँ, कोई कट वगैरह ना लगा ली। तो उस तो बाद अब मैं वीडियो के दिखा रही हाँ कि हुण मैं जिहड़ा हैगा अपना जिहड़ा नीचे वाला हैगा चिन तो नीचे वाला जिहड़ा हैगा एरिया उहनू करदी पई हाँ, जिथे मैनू सब तो वध जरूरत हैगी आ शेव करन दी। सो इत्थे जिहड़ी मेरी जिहड़ी ग्रोथ हैगी ईवन बहुत ज़्यादा हार्ड हो गई आ। तो जे तुहाडे कोल इस जिहड़े भी तुसीं वीडियो देखदे आ, जे तुहाडे कोल होर कोई सोल्यूशन हैगा आ कि मैं ये वाली जिहड़ी ग्रोथ हैगी अपनी जिहड़ी चिन दे नीचे वाले पार्ट के उत्ते हैगी आ इहनू मैं मतलब कि पक्का रिमूव कर सकां,
ਲੇਜ਼ਰ ਦਾ ਤਾਂ ਮੈਨੂੰ ਵੀ ਪਤਾ ਹੈਗਾ ਕਿ ਮੈਂ ਲੇਜ਼ਰ ਨਾਲ ਰਿਮੂਵ ਕਰ ਸਕਦੀ ਹਾਂ, ਬਟ ਜੇ ਕੋਈ ਤੁਹਾਡੇ ਕੋਲ ਹੋਰ ਵੀ ਸਜੈਸ਼ਨ ਹੋਵੇ ਤਾਂ ਪਲੀਜ਼ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਅਤੇ ਮੈਂ ਜ਼ਰੂਰ ਉਹ ਟਰਾਈ ਕਰਨਾ ਚਾਹੂੰਗੀ, ਕੋਈ ਹੋਮ ਰੈਮਡੀਜ਼ ਹੋਵੇ ਜਾਂ ਕੁਛ ਹੋਵੇ, ਕੋਈ ਕਰੀਮ ਹੋਵੇ, ਅਤੇ ਕਿਉਂਕਿ ਮੈਨੂੰ ਇਹ ਸ਼ੇਵਿੰਗ ਜਿਹੜੀ ਹੈਗੀ ਆ ਮੈਥਡ ਕੁਛ ਜ਼ਿਆਦਾ ਸਿਕਿਓਰ ਨਹੀਂ ਲੱਗ ਰਿਹਾ ਹੈਗਾ। ਉਸ ਤੋਂ ਬਾਅਦ ਮੈਂ ਥੋੜ੍ਹਾ ਥੋੜ੍ਹਾ ਆਪਣੇ ਅਪਰ ਲਿਪ ਨੂੰ ਸ਼ੇਵ ਕਰਨ ਲੱਗੀ ਹਾਂ, ਜਿੱਥੇ ਜਿੱਥੇ ਵੀ ਮੈਨੂੰ ਲੱਗਦਾ ਪਿਆ ਹੈਗਾ ਆ। ਇੱਕ ਮੈਨੂੰ ਪਤਾ ਨਹੀਂ ਹੈਗਾ ਕਿ ਇਹ ਗੱਲ ਸਹੀ ਹੈ ਜਾਂ ਨਹੀਂ, ਕਿਉਂਕਿ ਕਹਿੰਦੇ ਆ ਕਿ ਜੇ ਤੁਹਾਡੇ ਕਿਸੇ ਏਰੀਆ ਦੇ ਉੱਤੇ ਤੁਹਾਡੇ ਨਹੀਂ ਵੀ ਗਰੋਥ ਹੈਗੀ, ਤੁਸੀਂ ਉੱਥੇ ਸ਼ੇਵ ਕਰ ਲੈਂਦੇ ਆ ਤਾਂ ਉੱਥੇ ਗਰੋਥ ਹੋ ਜਾਂਦੀ ਆ। ਇਹ ਸੱਚ ਹੈਗਾ, ਮਿਥੀ ਆ ਇੱਕ ਜਾਂ ਹੈ ਨਾ, ਸੱਚੀ ਇੱਦਾਂ ਹੁੰਦੀ ਆ। ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਜ਼ਰੂਰ ਮੇਰੇ ਨਾਲ ਇਹ ਵੀ ਸ਼ੇਅਰ ਕਰਿਓ। ਸੋ ਮੈਂ ਐਕਸਾਈਟਿਡ, ਨਰਵਸ ਵੀ ਹੈਗੀ ਹਾਂ, ਅਤੇ ਰਿਜ਼ਲਟ ਵੀ ਦੇਖਣੇ ਚਾਹੁੰਦੀ ਹਾਂ ਆਫਕੋਰਸ ਕਿ ਕਿੱਦਾਂ ਦਾ ਹੁੰਦਾ ਹੈਗਾ ਆ। ਸੋ ਜਿਹੜੀ ਇਹ ਵੱਲ ਆ, ਇਸ ਕਰਕੇ ਮੈਂ ਸ਼ੇਅਰ ਕਰਦੀ ਪਈ ਹਾਂ, ਬਟ ਮੈਨੂੰ ਮੇਰੇ ਆਪਣੇ ਫੇਸ ਦੇ ਇੰਪ੍ਰੈਸ਼ਨ ਦੇਖ ਕੇ ਬੜਾ ਅਜੀਬ ਜਿਹਾ ਲੱਗਦਾ ਪਿਆ ਆ। ਓਕੇ, ਆਈ ਥਿੰਕ ਇੱਧਰੋਂ ਹੋ ਗਿਆ ਆ। ਬਾਕੀ ਜਿੱਥੇ ਜਿੱਥੇ ਮੈਨੂੰ ਲੱਗ ਰਿਹਾ ਕਿ ਹਾਂ ਇੱਥੇ ਨਹੀਂ, ਅਜੇ ਕਲੀਨਿੰਗ ਚੰਗੀ ਤਰ੍ਹਾਂ ਹੋਈ ਹੈਗੀ, ਤਾਂ ਉੱਥੇ ਮੈਂ ਮੇਬੀ ਜਿਹੜਾ ਦੁਬਾਰਾ ਹੈਗਾ ਆ ਯੂਜ਼ ਕਰਦੀ ਪਈ ਹਾਂ। ਅਤੇ ਹੁਣ ਸੇਮ ਚੀਜ਼ ਜਿਹੜੀ ਹੈਗੀ ਆ ਮੈਂ ਦੂਸਰੀ ਸਾਈਡ 'ਤੇ ਕਰਦੀ ਪਈ ਹਾਂ। ਅਤੇ ਮੇਕ ਸ਼ੋਰ ਕਰਿਓ ਕਿ ਜਦੋਂ ਵੀ ਤੁਸੀਂ ਜੇ ਇਹ ਮੈਥਡ ਟਰਾਈ ਕਰਦੇ ਆ, ਅਤੇ ਜਿਹੜੀ ਤੁਹਾਡੀ ਰੇਜ਼ਰ ਹੈਗੀ ਆ, ਮੇਰੇ ਹਸਬੈਂਡ ਨੇ ਵੀ ਦੱਸਿਆ ਸੀਗਾ, ਅਤੇ ਮੈਂ ਬਾਕੀ ਜਿਹੜੀਆਂ ਵੀਡੀਓਜ਼ ਦੇਖੀਆਂ ਉਹਦੇ ਵਿੱਚ ਵੀ ਮੈਂ ਦੇਖਿਆ ਸੀਗਾ ਕਿ ਇਹਨੂੰ ਬਿਲਕੁਲ ਸਿੱਧੀ ਨਹੀਂ ਰੱਖਣਾ ਹੈਗਾ, ਅਦਰਵਾਈਜ਼ ਤੁਸੀਂ ਕੱਟ ਲਗਾ ਲੂੰਗੇ ਆਪਣੀ ਸਕਿਨ ਦੇ ਉੱਤੇ। ਇਹਨੂੰ ਥੋੜ੍ਹਾ ਜਿਹਾ ਜਿੱਦਾਂ ਕਹਿ ਲਓ ਟੇਢਾ ਹੋਲਡ ਕਰਨਾ ਆ। ਸੋ ਇੱਦਾਂ ਹੀ ਕਰਿਓ ਜੇ ਤੁਸੀਂ ਕਰੋ ਟਰਾਈ, ਅਤੇ ਮੈਂ ਵੀ ਇੱਦਾਂ ਹੀ ਕਰਦੀ ਪਈ ਹਾਂ ਕਿਉਂਕਿ ਮੇਰੀ ਤਾਂ ਫਸਟ ਟਾਈਮ ਹੈਗਾ, ਇਸ ਕਰਕੇ ਮੈਂ ਤਾਂ ਬਹੁਤ ਜ਼ਿਆਦਾ ਧਿਆਨ ਨਾਲ ਕਰਦੀ ਪਈ ਹਾਂ। ਮੇ ਵੀ ਜੇ ਮੈਂ ਦੁਬਾਰਾ ਕੰਟੀਨਿਊ ਕਰਾਂ ਤਾਂ ਥੋੜ੍ਹਾ ਜਿਹਾ ਮੈਨੂੰ ਐਕਸਪੀਰੀਅੰਸ ਹੋ ਜਾਵੇ, ਤਾਂ ਮੈਂ ਈਜ਼ੀਲੀ ਕਰ ਸਕਾਂ। ਬਟ ਹੁਣ ਤਾਂ ਮੈਨੂੰ ਬਹੁਤ ਡਰ ਲੱਗਦਾ ਆ ਕਿ ਵੀ ਹਾਂ ਕਰਨ ਤਾਂ ਲੱਗੀ ਹਾਂ, ਹੋਰ ਨਾ ਕੁਛ ਬਾਅਦ ਵਿੱਚ ਕੋਈ ਵੀ ਮੇਰੇ ਕੋਲ ਵੀਡੀਓ ਬਣਾਉਣ ਜੋਗੀ ਨਾ ਰਹਾਂ ਥੋੜ੍ਹੇ ਟਾਈਮ ਲਈ। ਸੋ ਮੈਂ ਇਹ ਟਰਾਈ ਕਰਦੀ ਪਈ ਹਾਂ। ਰਿਮੂਵ ਕਰਨ ਤੋਂ ਬਾਅਦ ਮੈਂ ਹੁਣ ਇੱਕ ਟਿਸ਼ੂ ਪੇਪਰ ਦੀ ਹੈਲਪ ਦੇ ਨਾਲ ਆਪਣਾ ਜਿਹੜਾ ਸਾਰਾ ਫੇਸ ਆ ਕਲੀਨ ਕਰਦੀ ਪਈ ਹਾਂ, ਅਤੇ ਇਹਦੇ ਨਾਲ ਜਿਹੜਾ ਐਕਸਟਰਾ ਆਇਲ ਅਤੇ ਕੋਈ ਵੀ ਡਰਟ ਹੈਗੀ ਆ ਉਹ ਕਲੀਨ ਹੋ ਜੂਗੀ। ਓਕੇ ਜੀ, ਆਪਾਂ ਜਿਹੜੀ ਮੇਰਾ ਫੇਸ ਸ਼ੇਪ ਕਰਨ ਦੀ ਵੀਡੀਓ ਆਪਾਂ ਹੁਣ ਦੇਖ ਲਈ ਆ, ਅਤੇ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਮੈਂ ਆਪਣਾ ਜਿਹੜਾ ਫੇਸ ਆ ਆਲਰੇਡੀ ਸ਼ੇਪ ਕਰ ਚੁੱਕੀ ਹਾਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਫੇਸ ਸ਼ੇਪ ਕਰਨ ਦਾ, ਕਿਉਂਕਿ ਮੇਰੇ ਜਿਹੜੇ ਇੰਪਰੈਸ਼ਨ ਸੀ ਵੀਡੀਓ ਦੇ ਵਿੱਚ ਕੁਛ ਇੰਨੇ ਜ਼ਿਆਦਾ ਫਰੈਂਡਲੀ ਨਹੀਂ ਸੀ, ਕਿਉਂਕਿ ਮੇਰੇ ਲਈ ਇੱਕ ਨਿਊ ਸੀਗਾ ਐਕਸਪੀਰੀਅੰਸ, ਮੈਂ ਕਦੀ ਵੀ ਆਪਣਾ ਫੇਸ ਸ਼ੇਪ ਨਹੀਂ ਕੀਤਾ ਹੈਗਾ। ਸੋ ਇਸ ਕਰਕੇ ਸੋਰੀ, ਮਾਫੀ ਚਾਹੁੰਦੀ ਹਾਂ ਕਿ ਜਿਹੜੇ ਮੇਰੇ ਇੰਪਰੈਸ਼ਨ ਸੀ ਥੋੜ੍ਹੇ ਇੱਦਾਂ ਉੱਦਾਂ ਹੀ ਸੀਗੇ। ਅਤੇ ਦੂਸਰੀ ਗੱਲ ਕਿ ਹੁਣ ਆਪਾਂ ਗੱਲ ਕਰਦੇ ਹਾਂ, ਜਿਸ ਤਰ੍ਹਾਂ ਕਿ ਮੈਂ ਬਾਕੀ ਵੀਡੀਓਜ਼ ਦੇ ਵਿੱਚ ਦੇਖਿਆ ਹੈਗਾ ਕਿ ਤੁਸੀਂ ਜਦੋਂ ਸ਼ੇਵ ਕਰਨ ਤੋਂ ਬਾਅਦ ਮੇਕਅਪ ਅਪਲਾਈ ਕਰਦੇ ਆ ਅਤੇ ਉਹਦੀ ਫਿਨਿਸ਼ ਬਹੁਤ ਅੱਛੀ ਆਉਂਦੀ ਆ, ਇਹ ਵਾਲੀਆਂ ਗੱਲਾਂ। ਸੋ ਪਰਸਨਲੀ ਮੈਨੂੰ ਇੱਦਾਂ ਦਾ ਕੋਈ ਵੀ ਡਿਫਰੈਂਸ ਨਹੀਂ ਲੱਗਾ ਹੈਗਾ ਮੇਕਅਪ ਤੋਂ ਲਈ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਮੇਕਅਪ ਕਰਦੀ ਸੀ ਮੈਨੂੰ ਤਾਂ ਹੁਣ ਵੀ ਉੱਦਾਂ ਦੀ ਐਪਲੀਕੇਸ਼ਨ ਲੱਗੀ, ਕਿਉਂਕਿ ਹੋ ਸਕਦਾ ਹੈ ਕਿ ਮੇਰੀ ਇੰਨੀ ਜ਼ਿਆਦਾ ਗਰੋਥ ਨਹੀਂ ਸੀ, ਇਸ ਕਰਕੇ ਮੈਨੂੰ ਕੋਈ ਜ਼ਿਆਦਾ ਡਿਫਰੈਂਸ ਨਹੀਂ ਲੱਗਾ ਹੈਗਾ। ਅਤੇ ਦੂਸਰੀ ਗੱਲ ਆ ਕਿ ਮੇਰੇ ਈਵਨ ਪਹਿਲਾਂ ਵੀ ਸਕਿਨ ਕਲੀਨ ਨਹੀਂ ਸੀਗੀ, ਹੁਣ ਮੈਨੂੰ ਜਿਹੜਾ ਡਰ ਹੈਗਾ ਹੈ ਕਿ ਮੈਂ ਹੁਣ ਕਰ ਤਾਂ ਲਈ ਆ ਸ਼ੇਵ ਕਰ ਤਾਂ ਲਿਆ ਆਪਣਾ ਫੇਸ, ਕਿ ਹੁਣ ਇਹ ਜਿਹੜੀ ਗਰੋਥ ਆ ਜ਼ਿਆਦਾ ਹਾਰਡ ਨਾ ਆਵੇ, ਹੋਪ ਕਿ ਇਹ ਨਾ ਆਵੇ, ਅਦਰਵਾਈਜ਼ ਓਵਰਆਲ ਸਾਰਾ ਠੀਕ ਸੀਗਾ। ਹਾਂ ਸ਼ਾਇਦ ਜੇ ਨਾ ਗਰੋਥ ਆਊਗੀ ਤਾਂ ਮੈਂ ਕੰਟੀਨਿਊ ਕਰੂੰਗੀ, ਅਦਰਵਾਈਜ਼ ਮੈਂ ਬਲੀਚ ਕਰ ਲੈਂਦੀ ਹੁੰਦੀ ਹਾਂ ਜਦੋਂ ਮੈਨੂੰ ਜ਼ਰੂਰਤ ਲੱਗੇ ਜਾਂ ਕੋਈ ਫੰਕਸ਼ਨ ਵਗੈਰਾ ਹੋਵੇ, ਬਹੁਤ ਘੱਟ ਕਰਦੀ ਹਾਂ ਮੈਂ, ਮੇ ਬੀ ਸਾਲ ਦੇ ਵਿੱਚ 3 ਜਾਂ 4 ਵਾਰੀ ਮੈਂ ਬਲੀਚ ਕਰਦੀ ਹਾਂ, ਅਤੇ ਜੇ ਲੱਗੂਗਾ ਤਾਂ ਫਿਰ ਮੈਂ ਬਲੀਚ ਹੀ ਕਰ ਲੂੰਗੀ, ਅਦਰਵਾਈਜ਼ ਕਿਉਂਕਿ ਇੰਨਾ ਜ਼ਿਆਦਾ ਸੇਫ ਮੈਥਡ ਨਹੀਂ ਹੈਗਾ ਮੇਰੇ ਅਕੋਰਡਿੰਗਲੀ। ਮੇ ਵੀ ਜਿਹੜੇ ਯੂਜ਼ ਕਰਦੇ ਆ ਕਾਫੀ ਟਾਈਮ ਤੋਂ ਉਹਨਾਂ ਨੂੰ ਸਹੀ ਵੀ ਲੱਗਦਾ ਹੋਵੇ, ਇਸ ਕਰਕੇ ਮੈਂ ਸ਼ੇਵ ਕਰਨੀ ਰੈਕਮੈਂਡ ਨਹੀਂ ਕਰਦੀ ਹੈਗੀ। ਬਾਕੀ ਤੁਸੀਂ ਜੇ ਤੁਹਾਨੂੰ ਲੱਗਦਾ ਆ ਕਿ ਸਹੀ ਆ ਤਾਂ ਤੁਸੀਂ ਕਰ ਸਕਦੇ ਆ। ਮੈਨੂੰ ਓਕੇ ਓਕੇ ਲੱਗਾ, ਮੈਨੂੰ ਮੈਂ ਨਹੀਂ ਕਹਿ ਸਕਦੀ ਹੈਗੀ ਕਿ ਮੈਨੂੰ ਵਧੀਆ ਲੱਗਾ ਜਾਂ ਨਹੀਂ ਵਧੀਆ ਲੱਗਾ, ਅਤੇ ਠੀਕ ਆ ਐਕਸਪੀਰੀਅੰਸ। ਜੋ ਚਲੋ ਹਰ ਚੀਜ਼ ਕਹਿੰਦੇ ਹੁੰਦੇ ਆ ਨਾ ਕਿ ਲਾਈਫ ਦੇ ਵਿੱਚ ਐਕਸਪੀਰੀਅੰਸ ਕਰਨਾ ਚਾਹੀਦਾ, ਸੋ ਮੈਂ ਵੀ ਕੀਤਾ, ਅਤੇ ਜੇ ਮੈਂ ਕੰਟੀਨਿਊ ਕੀਤਾ ਤਾਂ ਮੈਂ ਤੁਹਾਨੂੰ ਆਪਣੀਆਂ ਨੈਕਸਟ ਵੀਡੀਓਜ਼ ਦੇ ਵਿੱਚ ਜ਼ਰੂਰ ਦੱਸੂੰਗੀ ਕਿ ਮੈਂ ਆਪਣੇ ਫੇਸ ਨੂੰ ਸ਼ੇਵ ਕਰਨਾ ਕੰਟੀਨਿਊ ਕੀਤਾ ਜਾਂ ਨਹੀਂ ਕੀਤਾ, ਕਿਉਂਕਿ ਫਿਲਹਾਲ ਮੈਂ ਕੁਛ ਨਹੀਂ ਦੱਸ ਸਕਦੀ ਕਿਉਂਕਿ ਅਜੇ ਮੈਂ ਫਸਟ ਟਾਈਮ ਟਰਾਈ ਕੀਤਾ ਆ। ਅਤੇ ਲੈਟਸ ਸੀ ਕਿੱਦਾਂ ਦੇ ਰਿਜ਼ਲਟ ਆਉਂਦੇ ਆ, ਤਾਂ ਮੈਂ ਤੁਹਾਨੂੰ ਆਪਣਾ ਜ਼ਰੂਰ ਦੱਸੂੰਗੀ, ਆਪਣਾ ਰਿਵਿਊ ਦਊਂਗੀ ਇਹਦੇ ਬਾਰੇ। ਅਤੇ ਫਿਲਹਾਲ ਦੇ ਲਈ ਇਹ ਵਾਲੀ ਵੀਡੀਓ ਮੈਂ ਇੱਥੇ ਖਤਮ ਕਰਦੀ ਹਾਂ। ਜੇ ਤੁਸੀਂ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਮੇਰੇ ਚੈਨਲ ਨੂੰ, ਅਤੇ ਇਸ 'ਤੇ ਸੋਹਣੀਆਂ ਸੋਹਣੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਅਤੇ ਜੇ ਤੁਹਾਨੂੰ ਮੇਰੀ
ਵੀਡੀਓ ਪਸੰਦ ਹੋਈ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰਨਾ ਅਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਨੈਕਸਟ ਵੀਡੀਓ ਕਿੱਦਾਂ ਦੇ ਮੇਕਅਪ ਲੁੱਕ 'ਤੇ ਦੇਖਣੀ ਚਾਹੁੰਦੇ ਹਾਂ ਅਤੇ ਅਸੀਂ ਉਹ ਕ੍ਰੀਏਟ ਜ਼ਰੂਰ ਕਰਾਂਗੇ ਤਾਂ ਮੈਂ ਮਿਲਦੀ ਹਾਂ ਤੁਹਾਨੂੰ ਆਪਣੀ ਨੈਕਸਟ ਵੀਡੀਓ ਵਿੱਚ ਟਿਲ ਦੈਨ ਟੇਕ ਕੇਅਰ ਬਾਏ